ओम शांति, सत श्री अकाल जी। मैं अमरजीत कौर दुआ आज फिर आप जी दे नाल एक ओंकार एक परमात्मा दी इस ख्याल इस कड़ी विच इस सेशंस दे विच आपां सांझ कर रहे हैं ते जपजी साहब दी खोज कर रहे हैं ते असी पंजवीं पौड़ी तक पहुँच चुके हैं ते पंजवीं पौड़ी विच असी गुरु की गल कर रहे हैं। इत्थे असी समझ सकने हैं कि गुरु नानक की बाणी है ते गुरु नानक की कोई लिविंग गुरु तो है नहीं सन। इहदा मतलब गुरमुख की जो गुरु नानक गल कर रहे सन वो अकाल पुरख की गल कर रहे सन। पर गुरु दे गुरमुख फिर भी उन्होंने मुख की गल की है, मतलब है कि गुरु अकाल पुरख धुर की बाणी जड़ी है, बाणी मुख तो ही निकलती है। इस वास्ते बाणी की अहमियत है। असी तदे कहने बाणी बनी है, गुरु है बाणी विच बाणी अमृत सारी। जब असी यह कहने यदा मतलब है अकाल पुरख की जो ख्याल है, अकाल पुरख की जो सोच है, वो गुरु नानक ने गुरमुख आख्या बाणी। क्योंकि मुख का मतलब कोई होंद नहीं, कोई शरीर नहीं, मुख ता यूज़ किया है। क्योंकि जे असी सोच बोलांगे गुर अकाल पुरख की सोच तो फिर वो सारे थोड़ा अकाल पुरख की सोच पकड़ सकते। मुख की जो गल हुंदी है मतलब बाणी मुख तो ही निकलती है ते असी बाणी सुन के सानू गुरमुख बाणी सुननी पैगी तां साड़ी आत्मा जागेगी, तां सानू भी उस धुन जो असी इसी पौड़ी विच जिक्र किया से उस सूक्ष्म वतन उस स्थान तक पहुँचांगे। ये पंजवी पौड़ी बहुत गहराई है, इस दे विच सारे वास्ते ये गल नहीं है। जिहड़ी 100% पर आत्मक रूहानी राह ते टुरन वाले जग्यासु ने, जो असी समझने असी गुरु दी राह ते पकड़ना ही पकड़ना, इस जिंदगी नू सफल करना ही है, उना वास्ते है ये पौड़ी। इत्थे फिर असी बोलांगे जो मैं गुर ईसर ईसर इत्थे मैं ट्रांसलेशन्स विच भी वेख्या ते हर एक ए उच्चारण तो पहला मस्कीन जी का मनमोहन सिंह स्टीक का दड़पन प्रोफेसर दर्शन सिंह ओशो काफ़ी ट्रांसलेशन्स में पढ़ चुकी हैं और ब्रह्मा कुमारीज विच भी जो हो रहा है जो ज्ञान मिल रहा है उसनों समझिया ते फिर मेरे तो योग विच रब नू कोल रख दिया। मन विच मैं ज्योति बिंदु परमात्मा ज्योति बिंदु कोल है ते इस क्षण विच झूठ नहीं बोलिया जाता है, सच्ची बोलिया जाता है कि असी गल करिए उस गुर ईसर जो है, ईसर मतलब शिव। ते असी पहली पौड़ी विच भी असी समझ चुके हैं वो एक जो पेड़ दा असी गल की है सीड है वो शिव है। सीड ईसर शिव का मतलब है सीड, सीड का मतलब है कि वो एक है, बाकी पूरा जड़ ते ट्रंक ते लीव्स ते ट्री उस सीड तो ही निकलता है ते असी वो एक है। ते गुर गोरख वर्मा इत्थे गोरख दी जदों सिकल जिक्र असी करने हैं वो विष्णु दी गल कर रहे हैं, मतलब कि पालन वाला। विष्णु कौन है ते किवें धरती नू पाल रहा है वो एक सिंबल है, सूक्ष्म वतन दी गल है। मतलब जद इत्थे गुर गोरख वर्मा ते गोरख ते वर्मा नू इको गुर दे नाल जोड़िया, मतलब गोरख ते वर्मा एक ही सन, विष्णु ते ब्रह्मा एक ही सन, एक गुर लग गया उन्हां दोनों दे नां अगे गुर गोरख वर्मा। गुर ईसर शिव ते है ही है साडे गुरु, अकाल पुरख ते है ही है सारे गुरु, पर असी उस दी गल नू किवें सुणीए। इस वेले गुरु नानक
ਦੇ ਵਚਨ ਨੂੰ ਸੁਣਨ ਵਾਸਤੇ, ਸਮਝਣ ਵਾਸਤੇ ਸਾਨੂੰ ਗੁਰੂ ਨਾਨਕ, ਸਾਡੇ ਕੋਲ ਗੁਰੂ ਨਾਨਕ ਬੈਠੇ ਤਾਂ ਨੇ ਆਪਣੀ ਅਵਸਥਾ ਸਮਝਾਉਣ ਲਈ। ਬਾਣੀ ਹੈਗਾ ਜੋ ਅਸੀਂ ਪੜ੍ਹ ਰਹੇ ਹਾਂ, ਪਰ ਬਾਣੀ ਆਪਣੇ ਆਪ ਘਰ ਬਹਿ ਕੇ ਪੜ੍ਹ ਰਹੇ ਹਾਂ, ਉਸ ਦੀ ਖੋਜ ਨਹੀਂ ਹੋ ਸਕਦੀ। ਸਾਨੂੰ ਚਾਹੀਦੀ ਹੈ ਕੋਈ ਜਿਹੜਾ ਕਿ ਸੁਖਮਣੀ ਸਾਹਿਬ ਵਿੱਚ ਬ੍ਰਹਮ ਗਿਆਨੀ ਸਾਧ ਇਹੋ ਜਿਹਾ ਚਾਹੀਦਾ ਜੋ ਸਾਨੂੰ ਇਹ ਸਾਡੀ ਬੁੱਧੀ 'ਤੇ ਤਾਲਾ ਖੁੱਲ੍ਹੇ। ਅਤੇ ਇਸ ਸੰਸਥਾ ਵਿੱਚ ਆ ਕੇ ਬ੍ਰਹਮਾ ਕੁਮਾਰੀਜ਼, ਹੁਣ ਇਹ ਗੌਰ ਕਰਿਓ ਕਿ ਇਸ ਸੰਸਥਾ ਦਾ ਨਾਮ ਬ੍ਰਹਮਾ ਹੈ, ਕੁਮਾਰ ਕੁਮਾਰੀ ਤਾਂ ਚਲੋ ਇਸਤਰੀ ਅਤੇ ਪੁਰਸ਼ ਦੀ ਗੱਲ ਹੈ ਕਿ ਜੋ ਅਸੀਂ ਆਉਂਦੇ ਹਾਂ ਇਸ ਸੰਸਥਾ ਵਿੱਚ, ਕੁਮਾਰ ਅਤੇ ਕੁਮਾਰੀ, ਸ਼ੁੱਧ ਮਤਲਬ ਕਿ ਰਾਜ ਪ੍ਰਿੰਸ ਪ੍ਰਿੰਸੈਸ, ਜਿਵੇਂ ਕੌਰ ਹੈ, ਗੁਰੂ ਗੋਬਿੰਦ ਸਿੰਘ ਨੇ ਕੌਰ ਦਿੱਤਾ ਮਤਲਬ ਪ੍ਰਿੰਸੈਸ, ਇੱਥੇ ਵੀ ਅਸੀਂ ਕੁਮਾਰੀ ਪ੍ਰਿੰਸੈਸ ਹੈ, ਮਤਲਬ ਅਕਾਲ ਪੁਰਖ ਅਤੇ ਅਸੀਂ ਖੂਬਸੂਰਤ ਆਤਮਾ ਹਾਂ। ਪਰ ਬ੍ਰਹਮਾ ਕਿਉਂ ਨਾਂ ਦਿੱਤਾ ਗਿਆ? ਕਿਉਂਕਿ ਅਕਾਲ ਪੁਰਖ ਇਸ ਦੁਨੀਆ ਵਿੱਚ ਆ ਚੁੱਕੇ। ਸ੍ਰਿਸ਼ਟੀ ਚੱਕਰ ਦੀ ਜਦੋਂ ਅਸੀਂ ਗੱਲ ਕਰਦੇ ਹਾਂ ਤਾਂ ਅਸੀਂ ਸਮਝਦੇ ਹਾਂ ਕਿ ਸਤਯੁਗ, ਤ੍ਰੇਤਾ, ਦੁਆਪਰ, ਕਲਯੁਗ, ਤਾਂ ਕਲਯੁਗ ਤੋਂ ਬਾਅਦ ਸਤਯੁਗ, ਕਲਯੁਗ ਤੋਂ ਬਾਅਦ ਸਤਯੁਗ ਕਿਵੇਂ ਆਏਗਾ? ਗੋਰ ਅੰਧਿਆਰ ਤੋਂ ਬਾਅਦ ਸਭ ਤੋਂ ਖੂਬਸੂਰਤ ਸਮੇਂ ਕਿਵੇਂ ਆ ਸਕਦਾ? ਜਦਕਿ ਮਹਾਂਪੁਰਖ ਆ ਕੇ ਚਲੇ ਗਏ, ਇਬ੍ਰਾਹਿਮ, ਬੁੱਧਾ, ਜੀਸਸ, ਮੁਹੰਮਦ, ਗੁਰੂ ਨਾਨਕ ਆ ਕੇ ਚਲੇ ਗਏ, ਲੇਕਿਨ ਕਲਯੁਗ ਸਤਯੁਗ ਵਿੱਚ ਨਹੀਂ ਬਦਲਿਆ। ਅਤੇ ਹੁਣ ਕਲਯੁਗ ਸਤਯੁਗ ਵਿੱਚ ਕਿਵੇਂ ਬਦਲੇਗੀ? ਇਸ ਸਤਯੁਗ ਅਤੇ ਕਲਯੁਗ ਦੇ ਵਿੱਚ ਸ੍ਰਿਸ਼ਟੀ ਚੱਕਰ ਨੂੰ ਸਮਝਣਾ ਪਏਗਾ। ਸੰਗਮ ਯੁੱਗ ਆਉਂਦੀ ਹੈ, ਜਿਵੇਂ ਦਿਨ ਦੇ ਰਾਤ, ਰਾਤ ਦੇ ਦਿਨ ਦੇ ਵਿਚਕਾਰ ਇੱਕ ਡੌਨ ਅਤੇ ਡਸਕ ਆਉਂਦੀ ਹੈ, ਸਨਸੈਟ ਅਤੇ ਸਨਰਾਈਜ਼, ਉਹ ਖੂਬਸੂਰਤ ਸਮੇਂ ਹੁੰਦੀ ਹੈ। ਔਰ ਹਰ 4 ਸਾਲ ਬਾਅਦ ਲੀਪ ਈਅਰ ਹੁੰਦਾ, ਫੈਬਰੀ ਵਿੱਚ 29 ਡੇਜ਼ ਹੁੰਦੇ, ਉਸਨੂੰ ਕਹਿੰਦੇ ਲੀਪ ਈਅਰ। ਇਸੇ ਤਰ੍ਹਾਂ ਯੁੱਗਾਂ ਵਿੱਚ ਵੀ ਇੱਕ ਲੀਪ ਯੁੱਗ ਹੁੰਦਾ, ਜਿਸਨੂੰ ਅਸੀਂ ਕਹਿੰਦੇ ਹਾਂ ਸੰਗਮ ਯੁੱਗ, ਕੌਨਫਲੂਐਂਸ ਏਜ। ਇਹ ਸੰਗਮ ਯੁੱਗ, ਕੌਨਫਲੂਐਂਸ ਏਜ ਬ੍ਰਹਮਾ ਦਾ ਯੁੱਗ ਹੈ, ਜੋ ਅਕਾਲ ਪੁਰਖ ਜਿਵੇਂ ਮਹਾਨ ਆਤਮਾ ਹੈ, ਇਬ੍ਰਾਹਿਮ, ਬੁੱਧਾ, ਜੀਸਸ, ਗੁਰੂ ਨਾਨਕ ਦੇ ਰਾਹੀਂ ਸਾਨੂੰ ਗਿਆਨ ਦਿੱਤਾ, ਅਭੀ ਹੁਣ ਬ੍ਰਹਮਾ ਰਾਹੀਂ ਦੁਨੀਆ ਨੂੰ ਗਿਆਨ ਦੇ ਰਹੇ ਨੇ। ਇਸ ਵਾਸਤੇ ਬ੍ਰਹਮਾ ਕੁਮਾਰੀਜ਼ ਜਿਹੜੇ ਵਿਸ਼ਵ ਵਿਦਿਆਲੇ, ਆਤਮਿਕ ਰੂਹਾਨੀ ਵਿਸ਼ਵ ਵਿਦਿਆਲਾਏ ਹੈ, ਪੂਰੀ ਦੁਨੀਆ ਵਿੱਚ ਫੈਲ ਗਈ ਹੈ। ਵਿਸ਼ਕ ਬ੍ਰਹਮਾ ਜੋ ਸਨ, ਫਾਊਂਡਰ ਹੈ, ਉਹ ਹੁਣ ਰਹੇ ਵੀ ਨਹੀਂ, ਉਹ ਸਰੀਰ ਛੱਡ ਕੇ ਕਰਮ ਅਤੀਤ ਬਣ ਚੁੱਕੇ। ਉਹ ਇਸ ਵੇਲੇ ਜਦ ਬ੍ਰਹਮਾ ਕਰਮ ਅਤੀਤ ਬਣਦੇ ਨੇ, ਤਾਂ ਉਹ ਫਿਰ ਸੂਕਸ਼ਮ ਵਤਨ ਵਿੱਚ ਵਿਸ਼ਨੂੰ ਦਾ ਰੋਲ ਕਰਦੇ ਨੇ, ਪਾਲਣਾ ਦਾ ਰੋਲ, ਕਿਉਂਕਿ ਅੱਗੋਂ ਜਾ ਕੇ ਉਹ ਮਤਲਬ ਸੋਰੀ ਉਹ ਸ਼ੰਕਰ ਦਾ ਰੋਲ ਪਹਿਲਾਂ ਕਰਨਗੇ, ਅਤੇ ਫਿਰ ਸਤਯੁਗ ਵਿੱਚ ਵਿਸ਼ਨੂੰ ਦਾ ਰੋਲ ਕਰਨਗੇ। ਵਿਸ਼ਨੂੰ ਅਸੀਂ ਵਹਿੰਦੇ ਹਾਂ ਸਿੰਬਲ ਹੈ, ਵਿਸ਼ਨੂੰ ਕੋਈ ਇਨਸਾਨ ਨਹੀਂ ਹੈ, ਕਿਉਂਕਿ ਵਿਸ਼ਨੂੰ ਦੇ 4 ਹੱਥ ਦਿਖਾਏ ਗਏ। ਵਿਸ਼ਨੂੰ ਲਕਸ਼ਮੀ ਨਾਰਾਇਣ ਦਾ ਕੰਬਾਈਨਡ ਫੋਰਮ ਹੈ, ਮਤਲਬ ਸਭ ਤੋਂ ਸ਼ੁੱਧ ਇਨਸਾਨ ਦਾ ਰੂਪ ਅਤੇ ਸਭ ਪੁਰਸ਼ ਦਾ ਰੂਪ ਅਤੇ ਸਭ ਤੋਂ ਸ਼ੁੱਧ ਇਸਤਰੀ ਦਾ ਰੂਪ ਦਾ ਕੰਬਾਈਨਡ ਫੋਰਮ ਹੈ। ਪਰ ਵਿਸ਼ਨੂੰ ਦੇ ਹੱਥ ਵਿੱਚ ਜਿਹੜੇ 4 ਚੀਜ਼ਾਂ ਪਕੜੇ ਨੇ ਉਹਨਾਂ ਨੇ, ਉਹ ਸਾਡੀ ਹੁਣ ਦੀ ਗੱਲ ਹੈ, ਮਤਲਬ ਵਿਸ਼ਨੂੰ ਇਜ਼ ਐਨ ਏਮ ਐਂਡ ਓਬਜੈਕਟ, ਪਰ ਅਸੀਂ ਵਿਸ਼ਨੂੰ ਵਰਗਾ ਬਣਨ ਵਾਸਤੇ ਉਹ ਜੋ ਉਹਨਾਂ ਦੇ ਹੱਥ ਵਿੱਚ ਹੈ, ਉਹ ਅਸੀਂ ਬ੍ਰਾਹਮਣ ਬਣ ਕੇ, ਬ੍ਰਾਹਮਣ ਬਣ ਕੇ ਉਹ ਸਮਝਣਾ। ਇੱਕ ਤਾਂ ਕਮਲ ਹੈ, ਕਮਲ ਅਸੀਂ ਕਮਲ ਵਰਗਾ ਕਿੱਚੜ ਦੇ ਵਿੱਚ, ਕਲਯੁੱਗ ਦੇ ਵਿੱਚ ਰਹਿੰਦਿਆਂ ਕਮਲ ਵਰਗਾ ਇਸ ਚਿੱਕੜ ਤੋਂ ਉੱਠਣਾ, ਸ਼ੁੱਧ ਬਣਨਾ, ਭਾਵੇਂ ਸਾਡੇ ਸਾਈਡ 'ਤੇ ਸਾਰੇ ਨੈਗੇਟਿਵ ਚੱਲ ਰਿਹਾ, ਅਸੀਂ ਪੋਜ਼ਿਟਿਵ ਰਹਿਣਾ, ਖੁਸ਼ ਰਹਿਣਾ, ਪਿਆਰ ਲੈ ਪਿਆਰੇ ਰਹਿਣਾ। ਜਿਹੜਾ ਅਸੀਂ ਗੱਲ ਕਰਦੇ ਪਏ ਕਿੰਨੇ ਪੌੜੀਆਂ ਅਸੀਂ ਕਰ ਚੁੱਕੇ ਹਾਂ, ਉਹ ਪਿਆਰ ਪੋਜ਼ਿਟਿਵ ਐਨਰਜੀ ਬਣਨਾ। ਅਤੇ ਦੂਜੇ ਹੱਥ ਵਿੱਚ ਮਤਲਬ ਸ਼ੰਖ ਫੜਿਆ, ਮਤਲਬ ਕਿ ਅਸੀਂ ਆਪਣੇ ਮਤ ਨੂੰ ਛੱਡਣਾ, ਠੋਕਣਾ, ਆਪਣੇ ਮਤ ਨੂੰ ਮਾਰਨਾ ਅਤੇ ਮਨਮਤ ਨੂੰ ਮਾਰ ਕੇ ਗੁਰਮਤ, ਸ਼੍ਰੀਮਤ ਵੱਲ ਜਾਣਾ। ਅਤੇ ਜਿਹੜਾ ਚੱਕਰ ਵਿਸ਼ਨੂੰ ਨੇ ਫੜਿਆ ਹੱਥ ਵਿੱਚ, ਉਹ ਵੀ ਅਸੀਂ ਸਮਝਣਾ ਕਿ
ਅਸੀਂ ਸ੍ਰਿਸ਼ਟੀ ਚੱਕਰ ਨੂੰ ਸਮਝਣਾ ਕਿ ਅਸੀਂ ਲੀਪ ਈਅਰ ਸੰਗਮ ਯੁੱਗ ਵਿੱਚ ਆ ਗਏ ਹਾਂ, ਕਿ ਮਤਲਬ ਅਕਾਲ ਪੁਰਖ ਦੀ ਹੱਥ ਚਾਹੀਦੀ ਇੱਥੇ ਵੀ, ਬਲਕਿ ਸਭ ਤੋਂ ਜ਼ਿਆਦਾ ਚਾਹੀਦੀ ਹੈ, ਕਿਉਂਕਿ ਦ ਵਰਸਟ ਹੈਜ਼ ਟੂ ਬਿਕਮ ਦ ਬੈਸਟ। ਸਭ ਤੋਂ ਬੁਰਾ ਵਕਤ ਸਭ ਤੋਂ ਸੁੰਦਰ ਵਕਤ ਬਣਨਾ ਹੈ। ਇਸ ਦੇ ਵਿੱਚ ਬਹੁਤ ਸਫਾਈ ਚਾਹੀਦੀ ਹੈ, ਜਿਸ ਨੂੰ ਅਸੀਂ ਕਹਿੰਦੇ ਹਾਂ ਡਿਸਟਰਕਸ਼ਨ। ਡਿਸਟਰਕਸ਼ਨ ਤਾਂ ਹੋਊਗੀ, ਕਿਉਂਕਿ ਨਵਾਂ ਮਕਾਨ ਬਣਾਉਣ ਵਾਸਤੇ ਜੇ ਧਰਤੀ ਉਹ ਜਗ੍ਹਾ ਹੈ, ਜੇ ਇਸ ਜਗ੍ਹਾ ਮੇਰਾ ਪੁਰਾਣਾ ਮਕਾਨ ਹੈ ਅਤੇ ਇਸ ਜਗ੍ਹਾ ਦੇ ਉੱਤੇ ਮੈਂ ਨਵੀਂ ਮਕਾਨ ਖੜ੍ਹੀ ਕਰਨਾ, ਤਾਂ ਫਿਰ ਇਸ ਜਗ੍ਹਾ ਨੂੰ ਮੈਨੂੰ ਸਫਾਈ ਕਰਨੀ ਪਏਗੀ, ਫਿਰ ਨਵਾਂ ਮਕਾਨ ਸ਼ੁਰੂ ਬਣਾਵਾਂਗੇ। ਅਤੇ ਇਸ ਇਹ ਵਕਤ ਅਸੀਂ ਦੇਖ ਚੁੱਕੇ ਹਾਂ ਕਿ ਆ ਰਿਹਾ ਨੇੜੇ, ਅਸੀਂ ਸਾਰੇ ਮਹਿਸੂਸ ਕਰਦੇ ਹਾਂ। ਕਲਾਈਮੇਟ ਚੇਂਜ ਟਾਕਸ ਵੀ ਹੋ ਰਹੇ ਨੇ ਕਿ ਜੇ ਐਟੋਮਿਕ ਬੋਮਸ ਰਾਹੀਂ, ਨਿਊਕਲੀਅਰ ਵੈਪਨਸ ਰਾਹੀਂ ਧਰਤੀ ਵਿਨਾਸ਼ ਨਹੀਂ ਹੋਏਗਾ ਤਾਂ ਆਕਸੀਜਨ ਹੀ ਦੁਨੀਆ ਵਿੱਚ ਨਹੀਂ ਹੈ। 50 ਸਾਲ ਤੋਂ ਵੱਧ ਕੇ ਆਕਸੀਜਨ ਹੀ ਨਹੀਂ ਹੈ ਦੁਨੀਆ ਵਿੱਚ, ਸਾਨੂੰ ਸਵਾਸ ਲੈਣ ਵਾਸਤੇ ਆਕਸੀਜਨ ਹੀ ਨਹੀਂ ਹੋਏਗਾ, ਕਿਉਂਕਿ ਇੰਨੇ ਪਾਪੂਲੇਸ਼ਨ ਵੱਧ ਗਈ, ਇੰਨਾ ਪੋਲਿਊਸ਼ਨ ਚੱਲ ਰਿਹਾ, ਕਾਰਬਨ ਡਾਈਆਕਸਾਈਡ ਐਮਿਸ਼ਨ ਇਤਨੀ ਹਾਈ ਹੈ ਕਿ ਆਕਾਸ਼ ਵਿੱਚ ਆਕਸੀਜਨ ਹੀ ਨਹੀਂ ਰਹੇਗੀ ਇੰਨਾ ਚਿਰ। ਦੁਨੀਆ ਹੋਰ ਨਹੀਂ, ਇਹ ਪੁਰਾਣੀ ਦੁਨੀਆ ਨਹੀਂ ਰਹਿ ਸਕਦੀ ਇੰਨਾ ਚਿਰ। ਅਤੇ ਅਸੀਂ ਹੋਰ ਵੀ ਦੇਖਦੇ ਕਿ ਪੰਜ ਤੱਤਵ ਵੀ ਇਤਨਾ ਹਲਚਲ ਮਚਾ ਰਹੇ, ਜਿਵੇਂ ਕਿ ਤੂਫਾਨ ਆ ਰਹੇ, ਧਰਤੀ ਅਰਥਕੁਏਕਸ ਆ ਰਹੇ, ਸੁਨਾਮੀਜ਼, ਇਹ ਸਭ ਹੋ ਰਿਹਾ। ਇਹ ਹਲਚਲ ਕਿਉਂ ਹੋ ਰਹੇ? ਪੰਜ ਤੱਤਵ ਵੀ ਚੀਕ ਰਹੇ ਨੇ, ਕਿਉਂਕਿ ਪੰਜ ਤੱਤਵ ਸਾਡੇ ਮਨ ਦੇ ਅਵਸਥਾ ਦੇ ਨਾਲ ਕਨੈਕਟਡ ਹੈ। ਇਸ ਵੇਲੇ ਕਲਯੁਗੀ ਦੁਨੀਆ ਵਿੱਚ ਸਾਰੇ ਦੇ ਮਨ ਦੀ ਅਵਸਥਾ ਗਿਰ ਰਿਹਾ, ਬਹੁਤ ਗਿਰ ਰਿਹਾ, ਜੋ ਇਸ ਪੰਜ ਤੱਤਵ ਨੂੰ ਹਿਲਾ ਰਿਹਾ। ਲੇਕਿਨ ਉਸੀ ਸਮੇਂ ਸਾਥ ਵਿੱਚ ਰੱਬ ਦੀ ਰੱਬੀ ਜੋਤ ਦੀ ਪਰਵਰਿਸ਼ ਦੇ ਨਾਲ ਕੋਈ ਕੋਈ ਆਤਮਾਏ ਹੈ ਜੋ ਜਾਗ ਰਹੇ ਨੇ। ਹਰ ਇੱਕ ਆਤਮਾ ਗਿਰ ਰਹੀ ਹੈ ਪਰ ਆਪਣੇ ਆਪ ਨੂੰ ਪਹਿਚਾਣ ਰਹੀ ਹੈ ਕਿ ਮੈਂ ਗਿਰ ਰਿਹਾ, ਔਰ ਖੋਜ ਕਰੇ ਕਿ ਮੈਂ ਆਪਣੇ ਆਪ ਨੂੰ ਕਿਵੇਂ ਸੰਭਾਲਾਂ, ਕਿਵੇਂ ਠੀਕ ਰਹਾਂ। ਇਸ ਹੱਦ ਤੱਕ ਡਿਪਰੈਸ਼ਨ ਅਤੇ ਇਨਸੋਮਨੀਆ ਅੱਜ ਕੱਲ੍ਹ ਦੀ ਸਭ ਤੋਂ ਅਹਿਮੀਅਤ ਡਿਜ਼ੀਜ਼ ਹੋ ਗਏ। ਔਰ ਇਨਸੋਮਨੀਆ ਔਰ ਡਿਪਰੈਸ਼ਨ ਕੋਈ ਸਰੀਰਕ ਰੋਗ ਨਹੀਂ ਹੈ, ਮਾਨਸਿਕ ਰੋਗ ਹੈ। ਔਰ ਇਸ ਇਨਸੋਮਨੀਆ ਅਤੇ ਡਿਪਰੈਸ਼ਨ ਦੀ ਕਿਉਰ ਵੀ ਨਹੀਂ ਹੋਊਗੀ ਅੱਗੋਂ ਤੋਂ, ਸਿਰਫ ਅਕਾਲ ਪੁਰਖ ਨਾਲ ਜੁੜ ਕੇ ਅਸੀਂ ਇਨਸੋਮਨੀਆ ਅਤੇ ਡਿਪਰੈਸ਼ਨ ਨੂੰ ਕਿਉਰ ਕਰ ਪਾਵਾਂਗੇ। ਇਹ ਬਹੁਤ ਗਹਿਰੀ ਗਿਆਨ ਹੈ ਜੋ ਅਸੀਂ ਖੋਜ ਕਰਨਾ ਚਾਹੇ ਤਾਂ ਬ੍ਰਹਮਾ ਕੁਮਾਰੀ ਦੀ ਸੰਸਥਾ ਵਿੱਚ ਜਾ ਕੇ ਅਸੀਂ ਇਸ ਨੂੰ ਸਮਝ ਸਕਦੇ ਹਾਂ। ਅਤੇ ਫਿਰ ਅਸੀਂ ਸਮਝਾਂਗੇ ਕਿ ਬ੍ਰਹਮਾ ਦਾ ਇੱਥੇ ਰੋਲ ਕੀ ਹੈ। ਬ੍ਰਹਮਾ ਕੁਮਾਰੀ ਸੰਸਥਾ ਵਿੱਚ ਬ੍ਰਹਮਾ ਦੇ ਤਨ ਵਿੱਚ ਅਕਾਲ ਪੁਰਖ ਦੀ ਜੋਤ ਆਈ ਅਤੇ ਉਸਨੇ ਗੁਰਮੁਖ ਗੁਰਬਾਣੀ ਰਚਾਈ ਜੋ ਅਸੀਂ ਮੁਰਲੀ ਕਹਿੰਦੇ ਹਾਂ। ਅਤੇ ਉਸ ਮੁਰਲੀ ਨੂੰ ਪੜ੍ਹਦਿਆਂ ਅਕਾਲ ਪੁਰਖ ਦੀ ਤੁਰ ਦੀ ਬਾਣੀ ਅੱਜ ਚੱਲ ਰਹੀ ਹੈ ਰੋਜ਼, ਅਤੇ ਉਸਨੂੰ ਕਿਸੇ ਕਿਸੇ ਆਤਮਾਏ ਨੂੰ ਮੌਕਾ ਮਿਲ ਰਿਹਾ, ਜੋ ਖੁਸ਼ ਨਸੀਬ ਆਤਮਾ ਹੈ, ਗੁਰ ਕਿਰਪਾ ਵਾਲੀ ਆਤਮਾਏ ਨੂੰ ਇਹ ਮੌਕਾ ਮਿਲ ਰਿਹਾ। ਮੁਰਲੀ ਰਾਏ ਗੁਰਬਾਣੀ ਗੁਰਮੁਖ ਵਚਨ ਸੁਣ ਰਿਹਾ ਸੀ, ਅਤੇ ਫਿਰ ਅਸੀਂ ਆਪਣੇ ਆਪ ਨੂੰ ਬ੍ਰਹਮਾ ਕੁਮਾਰੀ ਕੁਮਾਰੀ ਕਹਿੰਦੇ ਹਾਂ, ਕਿਉਂਕਿ ਬ੍ਰਹਮਾ ਮੁਖ ਰਾਏ ਅਸੀਂ ਉਸ ਅਕਾਲ ਪੁਰਖ ਦੇ ਬਚਨ ਸੁਣ ਰਹੇ। ਇਸ ਵਾਸਤੇ ਦਾਦੀ ਜਾਨਕੀ, ਦਾਦੀ ਗੁਲਜ਼ਾਰ, ਇਹ ਮਹਾਨ ਆਤਮਾਏ ਖਿਲ ਰਹੇ ਨੇ, ਕਿਉਂਕਿ ਉਹ ਰੱਬੀ ਆਤਮਾ ਸ਼ਕਤੀ ਦੇ ਪਰਵਰਿਸ਼ ਵਿੱਚ ਨੇ, ਰੱਬੀ ਗਿਆਨ ਰੋਜ਼ ਸੁਣ ਰਹੇ ਨੇ, ਤਾਂ ਅਸੀਂ ਸੰਭਲ ਪਾ ਰਹੇ ਇਸ ਦੁਨੀਆ ਵਿੱਚ। ਗੁਰ ਈਸਰ, ਗੁਰ ਗੋਰਖ ਬਰਮਾ, ਅਤੇ ਅਕਾਲ ਪੁਰਖ ਨੇ ਦਾਦਾ ਲੇਖ ਰਾਜ ਨੋਰਮਲ ਇਨਸਾਨ ਸਨ, ਜੋ ਕਿ ਬ੍ਰਹਮਾ ਨਾਮ ਅਕਾਲ ਪੁਰਖ ਨੇ ਉਹਨਾਂ ਨੂੰ ਦਿੱਤਾ। ਬ੍ਰਹਮਾ ਉਹਨਾਂ ਦਾ ਜਨਮ ਦਾ ਨਾਮ ਨਹੀਂ ਹੈ। ਇਸ ਵਾਸਤੇ ਜਦੋਂ ਅਸੀਂ ਥਾਈਲੈਂਡ ਵਿੱਚ ਹਰ ਇੱਕ ਦੁਨੀਆ ਵਿੱਚ ਅਸੀਂ ਦੇਖਦੇ ਹਾਂ ਬ੍ਰਹਮਾ ਦਾ ਸਟੈਚੂਜ ਹੁੰਦਾ, ਬੁੱਢਾ ਆਦਮੀ ਦਿਖਾਉਂਦਾ, ਦੇਵੀ ਦੇਵਤਾ ਹਮੇਸ਼ਾ ਜਵਾਨ ਦਿਖਦੇ, ਪਰ ਬ੍ਰਹਮਾ ਨੂੰ ਹਮੇਸ਼ਾ ਬੁੱਢਾ ਕਿਉਂ ਦਿਖਾਉਂਦੇ ਨੇ? ਬੁੜਾ ਆਦਮੀ ਕਿ ਔਰ ਚਾਰ ਸਿਰ ਵੀ ਦਿਖਾਉਂਦੇ ਨੇ, ਕਿਉਂ? ਕਿਉਂਕਿ ਬ੍ਰਹਮਾ ਜੋ ਹੈ ਨਾਮ ਦਿੱਤਾ ਗਿਆ ਬੁਢਾਪੇ ਵਿੱਚ। ਬ੍ਰਹਮਾ ਬਾਬਾ 60 ਸਾਲ ਤੋਂ ਬਾਅਦ ਉਹਨਾਂ ਨੂੰ ਨਾਂ ਬ੍ਰਹਮਾ ਅਕਾਲ ਪੁਰਖ ਨੇ ਦਿੱਤਾ ਕਿ ਮੈਂ ਤੇਰੇ ਮੁੱਖ ਰਾਏ ਗੱਲ ਕਰਾਂਗਾ ਅਤੇ ਤੇਰਾ ਨਾਂ ਫਿਰ ਬ੍ਰਹਮਾ। ਤਾਂ ਉਹਨਾਂ ਨੇ ਆਪਣਾ ਦਾਦਾ ਲੇਖ ਰਾਜ ਦਾ ਨਾਂ ਮਿਟਾ ਦਿੱਤਾ ਅਤੇ ਰੱਥ ਬਣ ਗਏ, ਬਾਗੀ ਰੱਥ,
अकाल पुरख के भागीरथ बन गए, गौमुख बन गए, गुरमुख बन गए। तो और गुरबाणी अकाल पुरख के वचन सारे नु सुनांदिया सुनांदिया मुरली राय ये जो असी 7 घंटे का कोर्स कर रहे हैं, जो असी टीवी विच शिवानी नु देखने हैं या होर अच्छे अच्छे लोग, मतलब कई उषा दीदी और जयंती बहन, वेदंती बहन, इतने अच्छे अच्छे स्पीकर्स, सूरज भाई, डॉक्टर सचिन, ये सारे जड़े बोल रहे ने, इन्हां नु ज्ञान कित्थों मिल रहा? मुरली तो, अकाल पुरख ते गुरमुख तो, ब्रह्मा राही उचारे हुए शब्द तो। बेशक हुन ब्रह्मा अपना रोल प्ले खत्म कर चुके, कर्मतीत बन चुके, फरिश्ता बन चुके, सूक्ष्म वतन विच चले गए, फिर भी संस्था चल रही है क्योंकि ये गुरमुख ते राही चल रही है। ते आके इस गहराई नू समझने एक खोज है। मैं 10 साल से इस खोज विच हाँ, ते रोज़ इन्नी मिठी मिठिया गल्लां सुनन नू मिलदी है। ते जद असी ये समझांगे ते फिर पार्वती माई नू भी समझांगे, क्योंकि इत्थे लक्ष्मी दी भी गल होंदी है। एक आत्मा लक्ष्मी भी हैगी है जो साडे विच होई कोई लक्ष्मी बनना है। ते लक्ष्मी या नारायण या कृष्णा या राधा, ये सारे राज समझण वास्ते असी आइए, ते गहराई विच समझांगे, ते असी फिर गुरमुख ते गुर ईसर, गुर गोरख, बर्मा, गुर पार्वती माई नू आगे बहुत गहराई विच समझ सकांगे। ते गुरमुख सुनदे ही असी इस जन्म नू पार कर सकने, नहीं ते इस कलयुग दे अंत विच अकाल पुरख दे नाल डायरेक्ट कनेक्शन, नो लिविंग गुरु, ब्रह्मा बाबा जिसनों असी ब्रह्मा नू सत्कार देन करके बाबा भी कहने हैं, ब्रह्मा बाबा असी उसना कहने हैं, क्योंकि वो इतने खूबसूरत महा ब्रह्म ज्ञानी बन चुके सन कि उसनों सिर्फ भाई साहब नहीं कह सकते बल्कि बाबा नाम जोड़ दिया, क्योंकि वो जिस तरह की अकाल पुरख का रूप ही बन गए। उस दी गल जदों असी सुनांगे, उस वर्ग असी बनांगे इस अज दे दुनिया विच, ओयो ने जड़ा कि रोल मॉडल है साडे वास्ते, ते असी फिर ओदे वर्गा फरिश्ता बन पावांगे, ते अपनी जिंदगी, अपनी रूहानी सफलता पावांगे, सफलता प्राप्त कर सकांगे। गुरु तो बिना असी सुनने आ, गुरु बिन गोरंदियार, ये गल सच्ची है। अकाल पुरख तो बिना इत्थे कोई लिविंग गुरु नहीं। ब्रह्मा नू असी लिविंग गुरु नहीं कहिंदे, लिविंग गुरु दा मतलब असी ओ साडे वर्गा इंसान सन, पर अकाल पुरख ने उस दे मुख नू यूज़ कीता। उन्होंने भी साडे वर्गा अमृत वेला उठिया, रोज़ इन्ना ज्ञान सुनते सन, इन्ना अपना प्रैक्टिस एफर्ट करते रहे, योग तपस्या विच बैठना पैंदा है, पूरा उन्होंने जो असी कर रहे वो भी कर रहे सन, वो करके सफलता पा चुके, असी भी करके सफलता पा सकते हैं। ऐसे होर कई इंसान जो सफलता पा चुके, जिस तरह की मम्मा या दादी प्रकाशमणि, ते आओ आज दी दुनिया विच गुरु नानक या 10 गुरुआ नहीं हैगा, पर इस वेले हैगा ने ब्रह्म ज्ञानी, हर एक क्षण विच अकाल पुरख ने ब्रह्म ज्ञानियां ते साध दी संगत सानू दित्ती है। जाइए, आइए, लभिए, इसनों प्राप्त करिए, ते रल मिल के इस रूहानित सफर नू सफलता पाइए। इस एपिसोड ते इत्थे असी समाप्ति करने हैं। अगला एपिसोड विच असी 5वीं पौड़ी नू अगे लै जावांगे। थैंक यू आप जी ने साथ दिता है। एक ओंकार एक परमात्मा दी इस व्याख्या दे विच। ओम शांति, सत श्री अकाल।